What's up everyone, my name is Parul Khanna, you are watching Parul TV. First of all, thank you so much for 2000 plus subscribers. If you want to support my videos, like, share, then I will provide more and more content. I will try to address the comments in the comment section. If anything is missed, sorry. You can follow me on Instagram, I will post on Instagram my future vlogs and announcements. Please add my ID at @connectparul. Just add me there and you can watch all my future vlog announcements. Today's vlog is called Old Fort Montreal. It's a very nice place. I have shot a lot of my vlogs. I didn't show the old fort from my videos. So I thought, why not I would shoot it today and show it. बहुत ही एक बढ़िया थे मतलब वाइब तो मिलेगी बिकॉज वन ऑफ द पॉपुलर टूरिस्ट स्पॉट है तो तुम देख सकते हो लोग लगे हुए सारे फोटो वगैरह लैन आ चर्च है जी बहुत ही सोहनी चर्च है अंदरों की ऐसी पिक्चर मैं तुम्हें दिखा देना अंदरों की किदा की दिखती है फिलहाल ही यह बंद है लेकिन आ देख सकते हो मेरे पिछे एक बहुत ही सोहना फाउंटेन तो बस लोगों ने इतने फोटो खिंची जाएंगी 1895 का वा इतने तुम स्टॉल्स भी मिल जाएंगे जिदा फ्री के लोग बनते रहते समान जिदा हूँ आह देखते हैं कि बन रहे Bonjour, c'est gratuit? Oui, gratuit. Okay, on a quatre sortes. On a caramel, menthe, noix de coco ou facade. Caramel. Caramel? Voulez-vous essayer quelque chose d'autre aussi? Là? Caramel de fond? Et voilà. Parfait. Merci beaucoup. Oui. Merci. Ah, d'accord. Merci. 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 Caramel de chocolat. Il y a 10 semaines, il y a un peu de cold drink, un peu de chocolat. Un chocolat, il y a un peu. आगे चलते हैं जी माड़ी जी सैर करके आने अगे तो देख के आने स्ट्रीट्स ने जी इतने तुम बहुत सारिया शॉप्स दिख जाएगी तरह तरह दियाँ लोग दिख जाएंगे आ देखो जी यह चर्च है तो ऐसे क्यों है ठेका आही कि इंडिया के इदा इन्नी हिस्टोरिक प्लेस के उत्ते उन्होंने ठेका लाया हों वो भी चर्च के सामने तो लोगों ने तो प्रोटेस्ट कर कर ही मर जाना ही हाँ शॉप्स ने जी इतने कैनेडा के सुविनियर्स वगैरह बाय कर सकते हो क्या बात है जी पंजाबियों ने चंगे देखो हर जगह कड़े हुए हैं बुटीक सिंह पंजाबी कपड़े देसी अपने इंडियन स्टोर है जी देखो फुल सूट्स वगैरह का ड्रेसेस वगैरह लगी हुई हैं इंडियन और अगे चलते हैं हाँ जी तो हूँ असं पहुँच चुके हैं जी सेंट पॉल स्ट्रीट जी कि बहुत ही पॉपुलर स्ट्रीट है इतने मॉन्ट्रियल की ओल्ड पोर्ट की इतने बहुत ही सोहने रेस्टोरेंट्स कॉफी शॉप निक्किया जी सोविनियर शॉप्स वगैरह ने ओपन टरास भी ने बारिश रुकी है तो गर्मी बहुत ज़्यादा वै तो हूँ लोग आना शुरू हो गया क्योंकि उन्होंने मज़ा आता इतने टैनिंग वगैरह करा के तो आओ चलो आप देखते हैं जी पिछले स्ट्रीट जी सेंट पॉल से नज़ारे देखते इतने के हाँ तुम देख सकते हो इतने हर कंट्री का कजीन तुम बड़े ईजीली आराम के नाल मिल जाएगा जिदा कि हाँ जी तुम देख सकते हो जी इतने तुम तरह तरह के रेस्टोरेंट्स तरह तरह के आर्टिस्ट शॉप्स ने आ देखो आ कैनेडा के जो सोविनियर्स टाइप होंगे ने इतने मिल जाएंगे तो देख सकते हो इतने जो माउंट्रियल की टीस्टा वगैरह लोग जो घूमन आते हैं इतों के सारे सोविनियर्स लैके आते कल तुम भी इतने आओगे तो तुम भी इतने घूम के जाओगे तो लैके जाओगे समान इंडिया वास्ते बाकी होर इतने शॉप्स देख सकते हो बहुत ही प्यारी ब्यूटीफुल जगह वै बेंचिस जड़े ने उत्थे लगे हुए ने बैठो इतने आराम दे नाल नाले इदा भी नहीं दुकाना वाले लड़ते हैं कि मेरी दुकान के अगे बेंच लाया इतने गवर्नमेंट ने अपने बेंच लगाया देखो फ्लावर्स किन्ने सोने लाए हुए है आई मीन बहुत ही प्यारा एरिया वा तुम देख सकते हो कि ना पुराने जमाने वक्त स्ट्रीट हैगी तो इन्होंने इनू चेंज नहीं किया जिदा मॉडर्नाइज नहीं किया
ਉਹਨਾਂ ਨੇ ਐਜ਼ ਇਟ ਇਜ਼ ਹੀ ਰੱਖਿਆ ਹੋਇਆ ਸਟਰੀਟਸ ਨੂੰ ਕਿੱਟਾਂ ਦੀ ਸਟਰੀਟ ਹੈ ਆਪ ਦੇਖ ਸਕਦੇ ਹੋ ਬ੍ਰਿਕਸ ਦੀ ਸਟਰੀਟ ਹੈ ਅਤੇ ਲੋਕ ਆ ਰਹੇ ਨੇ ਘੁੰਮ ਰਹੇ ਨੇ ਕਾਰਾਂ ਇੱਥੇ ਅਲਾਊਡ ਨਹੀਂ ਹੈ ਉਹਦਾ ਰੀਜ਼ਨ ਹੈ ਬਿਕੋਜ਼ ਦਿਸ ਇਜ਼ ਵਨ ਆਫ ਦ ਮੋਸਟ ਹੈਪਨਿੰਗ ਸਪੋਟਸ ਇਸ ਕਰਕੇ ਦੇ ਡੋਂਟ ਵਾਂਟ ਕਾਰਸ ਇਨ ਹੇਅਰ ਟ੍ਰੈਫਿਕ ਬਹੁਤ ਹੋ ਜਾਂਦਾ ਅਤੇ ਵਿੰਟਰ ਦੇ ਵਿੱਚ ਖੋਲ੍ਹ ਦਿੰਦੇ ਹੈਗੇ ਆ ਕਾਰਾਂ ਵਾਸਤੇ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਇੱਕ ਰੈਸਟੋਰੈਂਟ ਆ ਲਿਥਰੀ ਬੱਸ ਆਹ ਬਹੁਤ ਹੀ ਪਾਪੂਲਰ ਇੱਥੇ ਦੀ ਬੀਅਰ ਚੇਨ ਆ ਬੀਅਰ ਰੈਸਟੋਰੈਂਟ ਆ ਇਹਨਾਂ ਦੀ ਆਪ ਦੀ ਬੀਅਰ ਬਣਦੀ ਹੈ ਤੁਸੀਂ ਦੇਖ ਸਕਦੇ ਜਿੱਦਾਂ ਉਹਨਾਂ ਨੇ ਕੋਈ ਸਟ੍ਰੋਬਰੀਜ਼ ਦਾ ਵੀ ਬਣਾ ਰਹੇ ਉੱਥੇ ਆ ਮਾਈਕਰੋ ਬਰੂਰੀ ਆ ਅਤੇ ਬਹੁਤ ਹੀ ਵਧੀਆ ਇਹਨਾਂ ਦੇ ਬਹੁਤ ਸਾਰੇ ਰੈਸਟੋਰੈਂਟ ਆ ਮੌਂਟਰੀਅਲ ਦੇ ਵਿੱਚ ਅਤੇ ਜੇ ਮੌਂਟਰੀਅਲ ਆਏ ਹੋ ਤਾਂ ਮੌਂਟਰੀਅਲ ਦੀ ਬੀਅਰ ਦਾ ਟੇਸਟ ਲੈਣਾ ਵਾ ਅਤੇ ਇਹਨਾਂ ਦੇ ਕੋਲ ਜ਼ਰੂਰ ਆਓ ਇੱਕ ਵਾਰੀ ਪੁਟੀਨ ਜਿਹੜੀ ਆ ਉਹ ਮੌਂਟਰੀਅਲ ਦੇ ਵਿੱਚ ਬਹੁਤ ਜਗ੍ਹਾਵਾਂ ਤੋਂ ਮਿਲਦੀ ਹੈ ਅਤੇ ਜੇ ਤੁਸੀਂ ਪੰਜਾਬੀ ਸਟਾਈਲ ਖਾਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਲਿੰਕ 'ਚ ਦੇ ਰਿਹਾ ਵਾਂ ਜਗ੍ਹਾ ਜਿੱਥੇ ਤੁਸੀਂ ਜਾ ਕੇ ਖਾ ਸਕਦੇ ਹੋ ਮੈਂ ਹਰ ਜਗ੍ਹਾ ਦੀ ਪੁਟੀਨ ਆਲਮੋਸਟ ਟਰਾਈ ਕਰ ਚੁੱਕਾ ਹਾਂ ਬਿਕੋਜ਼ ਆਈ ਐਮ ਅ ਬਿਗ ਫੈਨ ਪੁਟੀਨ ਹੈ ਕਿ ਫਰਾਈਜ਼ ਦੇ ਉੱਤੇ ਸੌਸ ਹੁੰਦੀ ਅਤੇ ਨਾਲ ਵੈਜੀਜ਼ ਜਾਂ ਚਿਕਨ ਡਿਪੈਂਡਿੰਗ ਅਪੋਨ ਯੂਰ ਚੋਇਸ ਦੇ ਜਸ ਆਰ ਸਟੱਫ ਹੁੰਦਾ ਅਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਹੁਣ ਸੈਂਟਰਲ ਏਰੀਆ ਵਾ ਸੇਂਟ ਜੈਕਸ ਕਾਤੀ ਹੈ ਅਤੇ ਸੇਂਟ ਪੌਲ ਸਟਰੀਟ ਦਾ ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ ਹੁਣ ਸੜਕ ਥੋੜ੍ਹੀ ਜਿਹੜੀ ਆ ਉਹ ਚੌੜੀ ਹੋ ਗਈ ਆ ਅਤੇ ਰੈਸਟੋਰੈਂਟ ਜਿਹੜੇ ਨੇ ਉਹ ਹੋਰ ਵੱਧ ਗਏ ਨੇ ਆਓ ਤੁਹਾਨੂੰ ਹੁਣ ਥੋੜ੍ਹਾ ਜਿਹਾ ਉੱਧਰ ਦਾ ਐਂਗਲ ਦਿਖਾ ਦਈਏ ਆ ਕੁਛ ਪਿਕਚਰਸ ਨੇ ਇੱਥੇ ਓਲਡ ਪੋਰਟ ਦੀਆਂ ਪੁਰਾਣੀਆਂ ਪਿਕਚਰਾਂ ਜਿਹੜੀਆਂ ਕਿ 100-200 ਸਾਲ ਪੁਰਾਣੀ ਫੋਟੋਜ਼ ਨੇ 200 ਸਾਲ ਪੁਰਾਣੀ 300 ਸਾਲ ਪੁਰਾਣੀ ਵੀ ਹੁੰਦੀ ਆ ਅਤੇ ਤੁਸੀਂ ਦੇਖ ਲਓ ਤਦੋਂ ਉਹਨਾਂ ਦਾ ਆਹ ਸੈਟਅਪ ਸੀਗਾ ਜਿੱਦਾਂ ਸ਼ਿਪਸ ਇੱਦਾਂ ਆ ਕੇ ਲੱਗਦੇ ਸੀਗੇ ਅਤੇ ਇੱਦਾਂ ਹਾਊਸਿਸ ਵਗੈਰਾ ਸੀਗੇ ਸਾਡੇ ਕੋਲ ਲੋਕ ਖੜ੍ਹੇ ਆ ਆ ਗ੍ਰਿਲ ਹੁਣ ਵੀ ਆ ਬਟ ਹੁਣ ਖੈਰ ਉਹਨਾਂ ਨੇ ਮੋਡੀਫਾਈ ਕਰਤੀ ਹੈ ਅਤੇ ਬਹੁਤ ਹੀ ਸੋਹਣਾ ਕਰਤਾ ਹੈ ਕੰਮ ਇੱਥੇ ਤੁਹਾਨੂੰ ਆਰਟਿਸਟ ਵੀ ਮਿਲ ਜਾਣਗੇ ਫੋਰ ਐਗਜ਼ਾਮਪਲ ਤੁਸੀਂ ਆਹ ਦੇਖ ਸਕਦੇ ਹੋ ਅੰਕਲ ਬਣਾ ਰਹੇ ਨੇ ਬਹੁਤ ਸੋਹਣੀ ਪੇਂਟਿੰਗ ਬਣਾ ਰਹੇ ਆ ਅਤੇ ਇਜ਼ ਮੇਕਿੰਗ ਪੇਂਟਿੰਗ ਦੇਖ ਸਕਦੇ ਹੋ ਤੁਸੀਂ ਬਾਏ ਹੈਂਡ ਹੈ ਸਾਰਾ ਕੰਮ ਯੂ ਕੈਨ ਬਾਏ ਆਲਸੋ ਐਜ਼ ਅ ਸੋਵਨੀਅਰ ਇੱਧਰ ਤੁਸੀਂ ਆਪਣੇ ਪੋਰਟਰੇਟ ਵਗੈਰਾ ਬਣਾ ਸਕਦੇ ਹੋ ਜਾਂ ਮੌਂਟਰੀਅਲ ਦੇ ਜਿੰਨੀਆਂ ਵੀ ਪਾਪੂਲਰ ਬਿਲਡਿੰਗਸ ਨੇ ਉਹਨਾਂ ਦੇ ਪੋਰਟਰੇਟਸ ਤੁਸੀਂ ਲੈ ਸਕਦੇ ਹੋ ਇਹਨਾਂ ਨੇ ਆਪਣੇ ਦੇਖੋ ਕਿੰਨੇ ਸੋਹਣੇ ਸਟਾਲਸ ਨੂੰ ਵੀ ਡੈਕੋਰੇਟ ਕੀਤਾ ਵਾ ਹੁਣ ਆਪਾਂ ਚੱਲਦੇ ਹਾਂ ਜੀ ਇੱਧਰ ਨੂੰ ਪੋਰਟ ਵੱਲ ਨੂੰ ਉੱਥੇ ਅਸੀਂ ਮੋਸਟਲੀ ਕਾਫੀ ਵਲੌਗਸ ਆਲਰੇਡੀ ਅਸੀਂ ਕਰ ਚੁੱਕੇ ਹੋਏ ਹਾਂ ਸ਼ੇਅਰ ਬਟ ਚਲੋ ਸਟਿਲ ਵੀ ਕੈਨ ਗੋ ਐਂਡ ਮੇਕ ਵਨ ਆ ਦੇਖੋ ਆਪਣੇ ਪੰਜਾਬੀ ਬੰਦੇ ਖੜ੍ਹੇ ਜੀ ਕੁਲਫੀਆਂ ਖਾ ਰਹੇ ਆਈਸਕ੍ਰੀਮ ਖਾ ਰਹੇ ਆ ਅਤੇ ਬਹੁਤ ਹੀ ਸੋਹਣੀ ਜਗ੍ਹਾ ਹਾਂਜੀ ਅਤੇ ਅਸੀਂ ਜੀ ਹੁਣ ਖੜ੍ਹੇ ਹਾਂ ਓਲਡ ਪੋਰਟ ਦੇ ਉਹੀ ਗ੍ਰਿਲ ਦੇ ਉੱਤੇ ਜਿਹੜੀ ਜੀ ਮੈਂ ਤੁਹਾਨੂੰ ਪਿੱਛੇ ਫੋਟੋ 'ਚ ਦਿਖਾਈ ਸੀ ਆਹ ਦੇਖ ਸਕਦੇ ਹੋ ਇੱਥੇ ਬੋਟਿੰਗ ਵੀ ਚੱਲਦੀ ਹੁੰਦੀ ਆ ਚੱਲ ਪਈ ਉਹ ਦੇਖੋ ਜੀ ਪਿੱਛੇ ਮੁੰਡੇ ਬੋਟਿੰਗ ਵੀ ਕਰ ਰਹੇ ਆ ਅਤੇ ਬਾਕੀ ਉੱਧਰਲੇ ਸਾਈਡ ਕੁਛ ਐਡਵੈਂਚਰ ਗੇਮਸ ਨੇ ਮੌਂਟਰੀਅਲ ਦੀ ਇੱਕ ਹੋਰ ਬੜੀ ਖਾਸ ਗੱਲ ਮੈਂ ਦੱਸਣਾ ਭੁੱਲ ਗਿਆ ਕਿ ਇੱਥੇ ਤੁਹਾਨੂੰ ਨਾ ਬਾਈਸਾਈਕਲਸ ਵੀ ਮਿਲ ਜਾਂਦੇ ਆ ਰੈਂਟ ਦੇ ਉੱਤੇ ਅਤੇ ਤੁਸੀਂ ਕਿਤੋਂ ਵੀ ਬਾਈਸਾਈਕਲ ਲੈ ਕੇ ਕਿਤੇ ਵੀ ਡਰੋਪ ਕਰ ਸਕਦੇ ਹੋ ਜਿਹੜੀ ਬਾਈਸਾਈਕਲ ਦੀ ਡੇਲੀ ਕੋਸਟ ਆ ਉਹ ਆਈ ਗੈਸ $3-4 ਪਰ ਆਵਰ ਆ ਮੈਂ ਚੈੱਕ ਕਰਕੇ ਥੱਲੇ ਪੋਸਟ ਕਰਦਾਂਗਾ ਮੈਂ ਨੀਚੇ ਲਿੰਕ ਦੇ ਰਿਹਾ ਡਿਸਕ੍ਰਿਪਸ਼ਨ 'ਚ ਤੁਸੀਂ ਦੇਖ ਲਈਓ ਉਹਦਾ ਬੈਨੀਫਿਟ ਕੀ ਹੈ ਕਿ ਤੁਸੀਂ ਬਾਈਕ ਕਿਤੋਂ ਵੀ ਤੁਸੀਂ ਸਾਈਕਲ ਜਿਹੜੀ ਉਹ ਲੈ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਕਿਤੇ ਵੀ ਅੱਗੇ ਜਾ ਕੇ ਡਰੋਪ ਕਰ ਸਕਦੇ ਹੋ ਅਤੇ ਕਿਉਂਕਿ ਜ਼ਿਆਦਾਤਰ ਲੋਕ ਇੱਥੇ ਫਿਟਨੈਸ ਦੇ ਵਿੱਚ ਬਿਲੀਵ ਕਰਦੇ ਆ ਅਤੇ ਸਾਈਕਲ ਹੀ ਪ੍ਰੈਫਰ ਕਰਦੇ ਆ ਛੋਟੇ ਛੋਟੇ ਟ੍ਰਾਂਜ਼ਿਟਸ ਕਰਨ ਲਈ ਤਾਂ ਬਿਕਸੀ ਇੱਕ ਬਹੁਤ ਹੀ ਵਧੀਆ ਜਿਹੜੀ ਆ ਆਪਸ਼ਨ ਹੈ ਉਹਨੂੰ ਬੋਲਦੇ ਆ ਬਿਕਸੀ ਟ੍ਰਾਂਸਪੋਰਟ ਸਾਈਕਲ ਆ ਪਲੱਸ ਤੁਸੀਂ ਸਟੂਡੈਂਟ ਹੋ ਜੇ ਤਾਂ ਤੁਹਾਨੂੰ ਕੁਝ ਸਪੈਸ਼ਲ ਡਿਸਕਾਊਂਟਸ ਵੀ ਨੇ ਤੁਸੀਂ ਮੰਥਲੀ ਜਾਂ ਈਅਰਲੀ ਪਾਸ ਵੀ ਬਣਾ ਸਕਦੇ ਹੋ ਫਾਇਦਾ ਕੀ ਹੈ ਦੇਖੋ ਜੇ ਤੁਸੀਂ ਸਾਈਕਲ ਲੈ ਕੇ ਜਾਓਗੇ ਤਾਂ ਇੱਥੇ ਸਾਈਕਲ ਕਈ ਵਾਰੀ ਚੋਰੀ ਵੀ ਹੋ ਜਾਂਦੀ ਹੈ ਇਫ ਯੂ ਨੋ ਮੌਂਟਰੀਅਲ ਇਜ਼ ਦਾ ਬਿਗੈਸਟ ਡਿਸਟ੍ਰਿਕਟ ਫੋਰ ਬਾਈਸਾਈਕਲ ਬੀਂਗ ਸਟੋਲਨ ਅਤੇ ਇੱਥੇ ਸਾਈਕਲ ਚੋਰੀ ਹੋ ਜਾਂਦੀ ਬਹੁਤ ਜਲਦੀ ਮੈਂ ਵੀ ਇੱਕ ਕਰਾ ਚੁੱਕਾ ਹੋਇਆ ਵੈਸੇ ਆਪਣੀ ਅਤੇ ਬਿਕਸੀ ਦੇ ਕੀ ਆ ਆਪਣੇ ਆਫੀਸ਼ੀਅਲ ਸਟੈਂਡਸ ਨੇ ਉੱਥੇ ਤੁਸੀਂ ਲਗਾ ਸਕਦੇ ਹੋ ਬਿਕਸੀ ਆਹ ਦੇਖੋ ਜੀ ਆਹ ਮੌਂਟਰੀਅਲ ਦੀ ਜ਼ਿਪਲਾਈਨ $20 ਓਨਲੀ $20 ਦਿਓ ਅਤੇ ਉੱਤੇ ਚੜੇ ਜਾਓ ਉੱਪਰ ਚੜ੍ਹ ਕੇ ਉਹਨਾਂ ਨੇ ਤੁਹਾਨੂੰ ਇੱਦਾਂ ਜ਼ਿਪਲਾਈਨ ਉਹ ਦੇਖੋ ਜੀ ਉੱਧਰਲੇ ਪਾਸੇ ਅੰਦਰ ਲਾ ਇੱਦਾਂ ਹੀ ਇੱਕ ਆਵੀ ਆ ਆਵੀ ਇੱਕ ਐਡਵੈਂਚਰ ਪਲੇਸ ਆ ਜਿਹੜੀ ਮੈਂ ਤੁਹਾਨੂੰ ਦੱਸੀ ਸੀਗੀ ਕਿ ਇੱਥੇ ਤੁਸੀਂ ਆਪਣਾ ਚਿਲ ਕਰ ਸਕਦੇ ਹੋ ਐਡਵੈਂਚਰ ਕਰ ਸਕਦੇ ਹੋ ਅਤੇ ਆਹ ਹੁਣ ਆਪਾਂ ਕੋਕ ਲੈਂਦੇ ਹਾਂ ਜੀ ਮੈਨੂੰ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਇਟਸ ਟਾਈਮ ਟੂ ਟੇਕ ਕੋਕ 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 ਕੋਕ
ਬਹੁਤ ਸਾਰੀ ਵੈਂਡਿੰਗ ਮਸ਼ੀਨਸ ਨੇ ਆਪਾਂ ਪੀਣੀਆਂ ਕੋਕ ਕੋਕ ਕਿੱਥੇ ਆ ਵੀ ਆ ਰਹੀ ਕੋਕ ਚਲੋ ਆ ਪੀਣੀਆਂ ਕਲੋਕ ਟਾਵਰ ਜੀ ਉਹ ਦੇਖੋ ਕਲੋਕ ਟਾਵਰ ਬਹੁਤ ਹੀ ਸੋਹਣਾ ਟਾਵਰ ਆ ਉਹ ਆਪਾਂ ਅਗਲੇ ਪਾਰਟ 'ਚ ਲੈ ਕੇ ਆਵਾਂਗੇ ਅਤੇ ਆ ਲੋਕ ਦੇਖ ਰਹੇ ਹੋ ਸੂਟ ਕੇਸ ਲੈ ਕੇ ਜਾ ਰਹੇ ਆ ਆਪਣੀ ਬੋਟ 'ਤੇ ਜਾ ਰਹੇ ਆ ਇਹਨਾਂ ਨੇ ਇੱਥੋਂ ਚੱਕਣੀ ਆਪਣੀ ਬੋਟ ਜਿਹੜਾ ਪੋਰਟ ਆ ਉੱਥੇ ਪਾਰਕਿੰਗ 'ਤੇ ਲਾਈ ਹੋਈ ਆ ਉੱਥੋਂ ਤੋਂ ਨਿਕਲ ਜਾਣਾ ਬੋਟ ਚਲਾਉਣ ਦੇ ਲਈ ਤੁਹਾਨੂੰ ਕਿਊਬੈਕ ਦੇ ਵਿੱਚ ਇੱਕ ਟੈਸਟ ਦੇਣਾ ਪੈਂਦਾ ਇਟਸ ਲਾਈਕ ਅ ਲਾਇਸੈਂਸ ਐਕਚੁਅਲੀ ਬਟ ਕੈਰ ਇਟਸ ਨੋਟ ਲਾਈਕ ਅ ਰੀਅਲ ਲਾਇਸੈਂਸ ਇੱਕ ਔਨਲਾਈਨ ਵੈਬਸਾਈਟ 'ਤੇ ਜਾਣਾ $40 ਦੇਣੇ ਆ ਅਤੇ ਇੱਕ ਕੁਛ ਕੁਸ਼ਚਨਸ ਜੇ ਹੋਣੇ ਤੁਹਾਨੂੰ ਉਹਨਾਂ ਨੇ ਪਹਿਲੇ ਪੜ੍ਹਾਉਣੇ ਕਿ ਆਹ ਕੁਸ਼ਚਨਸ ਹੈ ਫਿਰ ਉਹੀ ਟੈਸਟ 'ਚ ਆ ਜਾਣੇ ਇੱਕ ਫੋਰਮੈਲਿਟੀ ਟਾਈਪ ਆ ਅਤੇ ਨਾਲ ਹੀ ਤੁਹਾਨੂੰ ਨਾ ਇੱਕ ਲਾਇਸੈਂਸ ਮਿਲ ਜਾਏਗਾ ਬੋਟ ਦਾ ਹੁਣ ਉਹ ਜਿਹੜਾ ਲਾਇਸੈਂਸ ਹੈ ਉਹ ਬਹੁਤ ਜ਼ਰੂਰੀ ਹੈ ਜੇ ਤੁਸੀਂ ਬੋਟ ਚਲਾਉਣੀ ਆ ਅਤੇ ਉਹ ਲੈ ਸਕਦੇ ਹੋ ਮੇਰੇ ਕੋਲ ਵੀ ਹੈਗਾ ਵੈ ਜੇ ਤੁਸੀਂ ਇੰਟਰਸਟਿਡ ਹੋ ਤਾਂ ਮੈਂ ਤੁਹਾਨੂੰ ਦੱਸ ਦਾਂਗਾ ਕਿੱਦਾਂ ਬਣਾਈਦਾ ਵੈ ਬਹੁਤ ਹੀ ਈਜ਼ੀ ਪ੍ਰੋਸੈਸ ਆ ਹਾਂਜੀ ਦੋਸਤੋ ਤਿਆਰ ਸੀਗੀ ਮੇਰੀ ਅੱਜ ਦੀ ਵੀਡੀਓ ਔਨ ਓਲਡ ਪੋਰਟ ਆਫ ਮੌਂਟਰੀਅਲ ਕਿਊਬੈਕ ਜੇ ਤੁਹਾਨੂੰ ਇਹ ਵੀਡੀਓ ਆਈ ਹੈ ਪਸੰਦ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਨੀਚੇ ਦਿੱਤੇ ਗਏ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਤੁਸੀਂ ਆਪਣੇ ਕਮੈਂਟਸ ਵੀ ਦੇ ਸਕਦੇ ਹੋ ਕਿ ਤੁਹਾਨੂੰ ਹੋਰ ਕਿੱਦਾਂ ਦੀ ਵੀਡੀਓਜ਼ ਪਸੰਦ ਨੇ ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਉਦਾਂ ਦੀ ਵੀਡੀਓਜ਼ ਬਣਾ ਸਕਾਂ ਬਾਕੀ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰੋ ਮਾਈ ਹੈਂਡਲ ਇਜ਼ @connectparul ਬਾਕੀ ਮਿਲਦੇ ਹਾਂ ਜੀ ਅਗਲੇ ਹਫ਼ਤੇ ਇੱਕ ਨਵੀਂ ਵੀਡੀਓ ਦੇ ਨਾਲ ਬਾਏ ਟਿਲ ਦੈਨ ਕੀਪ ਵਾਚਿੰਗ ਪਾਰੁਲ ਟੀਵੀ